ए आकाशवाणी है। हुण तुसी विजय सिंह कोलों खबरां सुनो। कोला ब्लाकां दी बोली लाउण दे अमल दा सत्तवां गेड़ अज शुरू होएगा। सरकार दा कहना है कि हालिया बेमौसमी मीहां करके कणक दे उत्पादन उपर असर नहीं पिया। भारत की कुल बरामद हुण तक दे अपने सब तो उच्चे पद्धर 750 अरब अमरीकी डॉलर नूं पार कर गई है। चोण कमीशन अज कर्नाटका विधानसभा चोणां दे प्रोग्रामां दा ऐलान करेगा। पाकिस्तान सरकार ने चीफ जस्टिस दे अधिकार घट करने लई पार्लियामेंट च इक बिल पेश कीता है। कोला मंत्रालय कुल 106 कोला ब्लाकां वास्ते बिक्री लई अज सत्तवें गेड़ दी बोली दा अमल शुरू करेगा। इना कोला खाणा नूं पूंजीकारां दीआं वख-वख किस्म दीआं मंगां उपर विचार करन उपरांत चुणिया गया है। मंत्रालय ने कहा है कि सरकार आर्थिक वाधे अते राष्ट्र दे विकास वास्ते कोला खेतर च स्वय निर्भरता हासिल करन बारे वचनबद्ध है। कोला मंत्रालय ने 3 सालां दे अंदर अंदर 87 तों वी वध खाणा दी बोली लाउण दे अमल नूं मुकम्मल करन च सफलता हासिल कीती है। इना खाणा राही सरकार नूं 33,200 करोड़ रूपये की आमदन हुई है अते 3 लाख लोकां नूं रोजगार भी मिलिया है। सरकार दा कहना है कि कणक दी बरामद उपर पाबंदी उदो तक जारी रहेगी जद तक देश खुराक सुरक्षा जरूरतां नूं पूरा करन लई घरेलू सप्लाई बारे तसल्ली बख्श हालत विच नहीं पहुंच जांदा। एक प्रेस बयान नूं संबोधन करदिआं भारत दे खुराक कारपोरेशन FCI दे प्रधान अते प्रबंध निदेशक अशोक के मीणा ने कहा कि कणक दे उत्पादन उपर बेमौसमी मीहां दा असर नहीं पिआ। उन्हें कहा कि मीहां के बावजूद इस साल कणक की कुल पैदावार रिकॉर्ड 11 करोड़ 20 लाख टन होगी। खेतीबाड़ी मंत्रालय के अनुमान अनुसार सरकार ने जुलाई तो जून वाले 2023-24 फसली वरे लिए कणक की कुल पैदावार का अनुमान 112.18 मिलियन टन मिथ्या है, अर्थात 11,21,80,000 टन। श्री मीणा ने यह भी कहा कि सरकार ने कणक की ताजा खरीद शुरू कर दी है अते तकरीबन 10,727 टन कणक मध्य प्रदेश च घट्टो घट समर्थन मुल ते खरीदी जा चुकी है। उन्हें कहा कि भारतीय खुराक कारपोरेशन का टीचा पंजाब तो 10 करोड़ 32 लाख टन, हरियाणा तो 75 लाख टन, मध्य प्रदेश तो 11 लाख टन कणक की खरीद करन दा है। कुछ अजिही गल खपतकार मामलों बारे मंत्रालय ने भी कही है, जिसने अनुमान लाया कि हाड़ी खरीद सीजन 2023-24 दौरान 341 लाख मीट्रिक टन कणक की खरीद की जाएगी। खपतकार मामलों बारे मंत्रालय ने कहा है कि पिछले साल इस समय दौरान 187 लाख मीट्रिक टन की खरीद की गई थी। हाड़ी खरीद दे मौजूदा सीजन 2023-24 लई देश विच कणक दी खरीद शुरू हो चुकी है अते कल तक 10,000 मीट्रिक टन तो टन तो वध दी कणक दी खरीद कर ली गई सी। मंत्रालय ने कहा है कि एक कणक मध्य प्रदेश दे उज्जैन, देवास, इंदौर, शाजापुर अते सीहोर खेतरां तो खरीदी गई है। अपनी फसल सरकारी एजेंसियां नूं वेचण लई पिछले साल 18 लाख किसानां ने सरकारी खरीद सिलसिले हेठ नां दर्ज कराए सी, जदकि इस साल हुण तक 31 लाख तो वध किसान अपने नां दर्ज करा चुके ने। मंत्रालय ने कहा कि यह इस साल बेहतर खरीद लई एक चंगा संकेत है। श्री मीणा ने कहा कि भारतीय खुराक कारपोरेशन का टीचा पंजाब तो 10 करोड़ 32 लाख टन, हरियाणा तो 7 करोड़ 50 लाख टन, मध्य प्रदेश तो 8 करोड़ टन कणक की खरीद करता है। व्यापार अते सनअतां बारे मंत्री पीयूष गोयल ने कहा है कि कल भारत वालों की गई कुल बरामद 750 अरब अमरीकी डॉलर नूं पार कर गई। उन्होंने कहा कि यह अंकड़ा हुण तक सब तो वध है। प्राप्ति भारत की आजादी के 75वें साल च आई है जदों कि भारत आजादी का अमृत महोत्सव मना रहा है। कल नवी दिल्ली च एसोचैम सालाना मीटिंग 2023 नूं संबोधन करदिआं श्री गोयल ने कहा कि विक्री खरीद अते सेवावां दोहां खेतरां विच चोखा वाधा होया है।
ਉਨ੍ਹਾਂ ਅੱਗੇ ਕਿਹਾ ਕਿ G20 ਦੀ ਪ੍ਰਧਾਨਗੀ ਨੇ ਭਾਰਤ ਨੂੰ ਆਲਮੀ ਤੌਰ ਤੇ ਆਪਣੀ ਸਥਿਤੀ ਮਜ਼ਬੂਤ ਕਰਨ ਦਾ ਮੌਕਾ ਦਿੱਤਾ ਹੈ ਅਤੇ ਸਨਅਤ ਅਤੇ ਵਪਾਰੀਆਂ ਕਾਰੋਬਾਰੀਆਂ ਨੂੰ ਇਸ ਮੌਕੇ ਦਾ ਫਾਇਦਾ ਉਠਾ ਕੇ ਆਪਣੇ ਕਾਰੋਬਾਰ ਨੂੰ ਦੁਨੀਆਂ ਚ ਲਿਜਾਉਣਾ ਚਾਹੀਦਾ ਹੈ। G20 ਦੇਸ਼ਾਂ ਦੇ 100 ਤੋਂ ਵੱਧ ਪ੍ਰਤੀਨਿਧਾਂ ਨੇ ਬੀਤੀ ਰਾਤ ਭਾਰਤ ਦੇ ਮੋਤੀਆਂ ਅਤੇ ਗਹਿਣਿਆਂ ਦੀ ਸਨਅਤ ਨੂੰ ਬਿਹਤਰ ਢੰਗ ਨਾਲ ਸਮਝਣ ਲਈ ਕੱਲ ਮੁੰਬਈ ਦੇ ਬੈਂਡਰਾ ਕੁਰਲਾ ਵਿਚ ਭਾਰਤ ਡਾਇਮੰਡ ਬਰਸ ਦਾ ਦੌਰਾ ਕੀਤਾ। ਇਹ ਮੈਂਬਰ G20 ਵਪਾਰ ਅਤੇ ਪੂੰਜੀਕਾਰੀ ਵਰਕਿੰਗ ਗਰੁੱਪ ਦੀ ਪਹਿਲੀ ਮੀਟਿੰਗ ਲਈ ਮੁੰਬਈ ਚ ਨੇ। ਕੱਲ ਸ਼ੁਰੂ ਹੋਈ ਇਹ ਮੀਟਿੰਗ 3 ਦਿਨ ਚੱਲੇਗੀ। ਮੀਟਿੰਗ ਚ ਇਸ ਬਾਰੇ ਵਿਚਾਰ ਕੀਤਾ ਜਾ ਰਿਹਾ ਹੈ ਕਿ ਆਲਮੀ ਵਪਾਰ ਅਤੇ ਪੂੰਜੀਕਾਰੀ ਨੂੰ ਕਿਵੇਂ ਵਧਾਇਆ ਜਾਏ। ਭਾਰਤ ਡਾਇਮੰਡ ਬਰਸ ਵਿਸ਼ਵ ਦੇ ਤਕਰੀਬਨ 52 ਦੇਸ਼ਾਂ ਨੂੰ ਕੱਟੇ ਗਏ ਅਤੇ ਪਾਲਿਸ਼ ਕੀਤੇ ਗਏ ਹੀਰੇ ਬਰਾਮਦ ਕਰਦਾ ਜੋ ਕਿ ਭਾਰਤ ਦੇ ਹੀਰਿਆਂ ਦੀ ਬਰਾਮਦ ਦਾ 98.6% ਹੈ। ਇਹ ਖ਼ਬਰਾਂ ਤੁਸੀਂ ਆਕਾਸ਼ਵਾਣੀ ਤੋਂ ਸੁਣ ਰਹੇ ਹੋ। ਚੋਣ ਕਮਿਸ਼ਨ ਅੱਜ ਕਰਨਾਟਕਾ ਵਿਧਾਨ ਸਭਾ ਚੋਣਾਂ ਲਈ ਪ੍ਰੋਗਰਾਮ ਦਾ ਐਲਾਨ ਕਰੇਗਾ। ਕਮਿਸ਼ਨ ਸਵੇਰੇ 11:30 ਵਜੇ ਨਵੀਂ ਦਿੱਲੀ ਵਿਚ ਇਕ ਪ੍ਰੈਸ ਕਾਨਫਰੰਸ ਕਰੇਗਾ। ਚੋਣਾਂ ਦੇ ਪ੍ਰੋਗਰਾਮ ਦੇ ਐਲਾਨ ਤੋਂ ਛੇਤੀ ਬਾਅਦ ਆਦਰਸ਼ ਵਿਹਾਰ ਜ਼ਾਬਤਾ ਲਾਗੂ ਹੋ ਜਾਏਗਾ। ਕਰਨਾਟਕਾ ਦੇ ਮੁੱਖ ਮੰਤਰੀ ਬਸਵਰਾਜ ਬੋਮਈ ਨੇ ਕਿਹਾ ਹੈ ਕਿ ਬੀਜੇਪੀ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਤੋਂ ਬਾਅਦ ਉਮੀਦਵਾਰਾਂ ਦੀ ਸੂਚੀ ਜਾਰੀ ਕਰੇਗੀ। ਇਸੇ ਦੌਰਾਨ ਵਿਰੋਧੀ ਕਾਂਗਰਸ ਅਤੇ ਜੇਡੀਐਸ ਨੇ ਪਹਿਲਾਂ ਹੀ ਉਮੀਦਵਾਰਾਂ ਦੀ ਆਪਣੀ ਪਹਿਲੀ ਸੂਚੀ ਦਾ ਐਲਾਨ ਕਰ ਦਿੱਤਾ ਹੈ। ਤੇਲੰਗਾਨਾ ਸਰਕਾਰ ਨੇ ਅਪ੍ਰੈਲ ਤੋਂ ਰਾਜ ਭਰ ਵਿਚ ਭਲਾਈ ਹੋਸਟਲਸ, ਰਿਹਾਇਸ਼ੀ ਸਕੂਲਾਂ, ICDs ਅਤੇ ਦੁਪਹਿਰ ਦੇ ਖਾਣੇ ਦੀਆਂ ਸਕੀਮਾਂ ਦੇ ਨਾਲ ਨਾਲ 11 ਜ਼ਿਲ੍ਹਿਆਂ ਚ ਹਰੇਕ ਰਾਸ਼ਨ ਕਾਰਡ ਧਾਰਕ ਨੂੰ ਜਨਤਕ ਵੰਡ ਸਿਲਸਿਲੇ ਰਾਹੀਂ ਪੋਸ਼ਕ ਤੱਤਾਂ ਵਾਲੇ ਚੌਲ ਵੰਡਣੇ ਸ਼ੁਰੂ ਕਰੇਗੀ। ਰਾਜ ਸਿਵਲ ਸਪਲਾਈ ਮੰਤਰੀ ਜੀ ਕਮਲਾਕਰ ਨੇ ਇਸ ਬਾਰੇ ਕੱਲ ਹੈਦਰਾਬਾਦ ਚ ਸਿਵਲ ਸਪਲਾਈ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨਾਲ ਇਕ ਜਾਇਜ਼ਾ ਮੀਟਿੰਗ ਦੌਰਾਨ ਇਹ ਐਲਾਨ ਕੀਤਾ। ਇਕ ਸਰਕਾਰੀ ਬਿਆਨ ਚ ਦਸਿਆ ਗਿਆ ਕਿ ਪੋਸ਼ਕ ਤੱਤ ਵਧਾਏ ਜਾਣ ਨਾਲ ਲੋਕਾਂ ਨੂੰ ਖੂਨ ਚ ਕਮੀ ਅਤੇ ਹੋਰਨਾਂ ਸਮੱਸਿਆਵਾਂ ਨਾਲ ਨਜਿੱਠਣ ਚ ਮਦਦ ਮਿਲਦੀ ਹੈ। 14ਵੀਂ ਨਾਗਾਲੈਂਡ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਜੋ ਕਿ ਮਾਲੀ ਸਾਲ 2023-24 ਲਈ ਬਜਟ ਸਮਾਗਮ ਵੀ ਹੈ, ਕੱਲ ਸਪੀਕਰ ਸ਼ਾਰੰਗੈਨ ਲੌਂਗਕੁਮਾਰ ਵੱਲੋਂ ਅਣਮਿੱਥੇ ਸਮੇਂ ਲਈ ਉਠਾ ਦਿੱਤਾ ਗਿਆ। ਮੁੱਖ ਮੰਤਰੀ ਨਾਇਫੂਰ ਰਿਊ ਨੇ ਬਜਟ 2023-24 ਨਾਲ ਸਬੰਧਤ ਨਾਗਾਲੈਂਡ ਖਰਚਿਆਂ ਦੀ ਰਕਮਾਂ ਘਟਾਉਣ ਵਾਸਤੇ ਬਿੱਲ 2023 ਪੇਸ਼ ਕੀਤਾ ਜਿਸ ਨੂੰ ਸਭਾ ਨੇ ਜ਼ਬਾਨੀ ਵੋਟਾਂ ਰਾਹੀਂ ਪਾਸ ਕਰ ਦਿੱਤਾ। ਪਾਕਿਸਤਾਨ ਦੇ ਕਾਨੂੰਨ ਮੰਤਰੀ ਆਜ਼ਮ ਨਜ਼ੀਰ ਤਰਾਰ ਨੇ ਮੀਡੀਆ ਖ਼ਬਰਾਂ ਅਨੁਸਾਰ ਕੱਲ ਨੈਸ਼ਨਲ ਅਸੈਂਬਲੀ ਵਿਚ ਸੁਪਰੀਮ ਕੋਰਟ ਪ੍ਰੈਕਟਿਸ ਐਂਡ ਪ੍ਰੋਸੀਜਰ ਬਿੱਲ 2023 ਪੇਸ਼ ਕੀਤਾ ਜਿਸ ਦਾ ਉਦੇਸ਼ ਪਾਕਿਸਤਾਨ ਦੇ ਚੀਫ਼ ਜਸਟਿਸ ਵੱਲੋਂ ਮਾਮਲਿਆਂ ਨੂੰ ਆਪਣੇ ਤੌਰ ਤੇ ਧਿਆਨ ਚ ਲੈਣ ਦੀਆਂ ਤਾਕਤਾਂ ਨੂੰ ਸੀਮਿਤ ਕਰਨਾ ਹੈ। ਸਭਾ ਨੇ ਇਹ ਬਿੱਲ ਵਿਚਾਰ ਵਟਾਂਦਰੇ ਅਤੇ ਮਨਜ਼ੂਰੀ ਲਈ ਕਾਨੂੰਨ ਤੇ ਨਿਆਂ ਬਾਰੇ ਪੱਕੀ ਕਮੇਟੀ ਕੋਲ ਭੇਜ ਦਿੱਤਾ ਹੈ। ਗੁਜਰਾਤ ਦੇ ਗਾਂਧੀ ਨਗਰ ਚ ਚੱਲ ਰਹੀ G20 ਦੇਸ਼ਾਂ ਦੀ ਚੁਗਿਰਦੇ ਅਤੇ ਜਲਵਾਯੂ ਬਾਰੇ ਬਰਕਰਾਰ ਰੱਖਣ ਬਾਰੇ ਵਰਕਿੰਗ ਗਰੁੱਪ ਦੀ ਦੂਜੀ ਮੀਟਿੰਗ ਚ ਕੱਲ ਸਾਰਿਆਂ ਦੀ ਸ਼ਮੂਲੀਅਤ ਵਾਲੇ ਅਤੇ ਪੁਰਅਸਰ ਨਤੀਜਿਆਂ ਨੂੰ ਵਿਕਸਿਤ ਕਰਨ ਉਪਰ ਧਿਆਨ ਕੇਂਦਰਿਤ ਕਰਨ ਵਾਲੀਆਂ ਸ਼ਨਾਖਤੀ ਤਰਜੀਹਾਂ ਨਾਲ ਸਬੰਧਤ ਮੁੱਖ ਮੁੱਦੇ ਵਿਚਾਰ ਹੇਠ ਰੱਖੇ ਗਏ। ਮੀਟਿੰਗ ਦੇ ਦੂਜੇ ਦਿਨ ਆਪਣੀ ਆਰੰਭਕ ਟਿੱਪਣੀ ਚ G20 ਦੀ ਭਾਰਤ ਲਈ ਮੀਟਿੰਗ ਦੀ ਸਹਿ ਪ੍ਰਧਾਨ ਰਿਚਾ ਸ਼ਰਮਾ ਨੇ G20 ਦੇਸ਼ਾਂ ਨਾਲ ਸਹਿਯੋਗ ਦੀ ਲੋੜ ਤੇ ਜ਼ੋਰ ਦਿੱਤਾ ਅਤੇ ਇਸ ਗੱਲ ਉਪਰ ਵੀ ਕਿ ਜਲਵਾਯੂ ਤਬਦੀਲੀਆਂ ਦੀ ਸਮੱਸਿਆ ਦੇ ਹੱਲ ਲਈ ਇਕ ਸਾਰਿਆਂ ਦੀ ਸ਼ਮੂਲੀਅਤ ਵਾਲੀ ਆਮ ਸਹਿਮਤੀ ਵਾਲੀ ਪ੍ਰਕਿਰਿਆ ਅਪਣਾਈ ਜਾਣੀ ਚਾਹੀਦੀ ਹੈ। ਕੇਂਦਰ ਨੇ ਦੇਸ਼ ਭਰ ਵਿਚ 7,432 ਸਰਵਜਨਕ ਫਾਸਟ ਚਾਰਜਿੰਗ ਸਟੇਸ਼ਨ ਕਾਇਮ ਕਰਨ ਲਈ ਫੇਮ ਸਕੀਮ ਫੇਜ਼ 2 ਤਹਿਤ 800 ਕਰੋੜ ਰੁਪਏ ਮਨਜ਼ੂਰ ਕੀਤੇ ਨੇ। ਸਰਕਾਰ ਨੇ ਇਲੈਕਟ੍ਰਿਕ ਵਾਹਨਾਂ ਦੀ ਵੱਡੇ ਪੱਧਰ ਦੀ ਵਰਤੋਂ ਲਈ ਲੋੜੀਂਦੇ ਬੁਨਿਆਦੀ ਢਾਂਚੇ ਨੂੰ ਬਿਹਤਰ ਬਣਾਉਣ ਲਈ 2015 ਚ ਇਲੈਕਟ੍ਰਿਕ ਵਾਹਨਾਂ ਨੂੰ ਤੇਜ਼ੀ ਨਾਲ ਅਪਣਾਉਣ ਤੇ ਉਨ੍ਹਾਂ ਦੇ ਨਿਰਮਾਣ ਲਈ ਫੇਮ ਇੰਡੀਆ ਸਕੀਮ ਬਣਾਈ ਸੀ। ਅੰਤ ਵਿਚ ਚੋਣਵੀਆਂ ਖ਼ਬਰਾਂ ਇਕ ਵਾਰ ਫੇਰ। ਕੋਲਾ ਬਲਾਕਾਂ ਦੀ ਬੋਲੀ ਲਾਉਣ ਦੇ ਅਮਲ ਦਾ 7ਵਾਂ ਗੇੜ ਅੱਜ ਸ਼ੁਰੂ ਹੋਏਗਾ। ਸਰਕਾਰ ਦਾ ਕਹਿਣਾ ਕਿ ਹਾਲੀਆ ਬੇਮੌਸਮੀ ਮੀਹਾਂ ਕਰਕੇ ਕਣਕ ਦੇ ਉਤਪਾਦਨ ਉਪਰ ਅਸਰ ਨਹੀਂ ਪਿਆ। ਭਾਰਤ ਦੀ ਕੁੱਲ ਬਰਾਮਦ ਹੁਣ ਤੱਕ ਦੇ ਆਪਣੇ ਸਭ ਤੋਂ ਉੱਚੇ ਪੱਧਰ 750 ਅਰਬ ਅਮਰੀਕੀ ਡਾਲਰ ਨੂੰ ਪਾਰ ਕਰ ਗਈ ਹੈ। ਚੋਣ ਕਮਿਸ਼ਨ ਅੱਜ ਕਰਨਾਟਕਾ ਵਿਧਾਨ ਸਭਾ ਚੋਣਾਂ ਦੇ ਪ੍ਰੋਗਰਾਮ ਦਾ ਐਲਾਨ ਕਰੇਗਾ ਅਤੇ ਪਾਕਿਸਤਾਨ ਸਰਕਾਰ ਦੇ ਚੀਫ਼ ਜਸਟਿਸ ਦੇ ਅਧਿਕਾਰ ਘੱਟ ਕਰਨ ਲਈ ਪਾਰਲੀਮੈਂਟ ਵਿਚ ਇਕ ਬਿੱਲ ਪੇਸ਼ ਕੀਤਾ ਹੈ। ਆਕਾਸ਼ਵਾਣੀ ਤੋਂ ਖ਼ਬਰਾਂ ਦਾ ਇਹ ਬੁਲੇਟਿਨ ਖਤਮ ਹੋਇਆ।